ਤੇ ਇਹ ਐਕਸਰਸਾਈਜ਼ ਜਿਹੜੀ ਹੈ ਤੁਸੀਂ ਅਗਲੇ ਮੂੰਹ ਤੇ ਸ਼ੌਪਰ ਪਾ ਲਿਆ ਕਰੋ ਨਾ ਹਾਂਜੀ ਸ਼ੌਪਰ ਉਹਦੇ ਨਾਲ ਘੱਟਾ ਮਿੱਟੀ ਤੋਂ ਬਚ ਜਾਂਦਾ ਬੰਦਾ ਹਾਂਜੀ ਹੋਰ ਮੇਰੀ ਲਗਭਗ ਮੇਰੀ 18 ਸਾਲ ਉਮਰ ਆ ਤੇ ਮੈਂ ਅਜੇ ਵੀ ਫਿੱਟ ਹਾਂ ਲੈ ਉਹ ਦੁਰ ਫਿੱਟ ਹੋ ਤੇਰਾ ਯਾਦ ਫਿਰ ਉਧਰ ਵੀ ਜਾ ਨਾ ਵਲੈਂਸ਼ੀਆ ਤੋਂ ਪਤਾ ਪੈਰਾ ਕੌਣ ਕਿੰਨਾ ਕਿੰਨਾ ਫਿਰ ਇਹ ਵਰਲਡ ਟੂਰ ਹੋ ਗਿਆ ਵਰਲਡ ਟੂਰ ਨਹੀਂ ਹੌਲੀ ਹੌਲੀ ਕਰਨਾ ਵਾ ਵੀ ਹੁਣ ਮੈਂ ਸਾਈਕਲ ਤੇ ਮਰ ਜਾ ਉੱਤੇ ਸਾਜੀ ਇੱਕ ਮਸ਼ਵਰਾ ਤੇ ਦਵੋ ਕੀ ਜੀ ਮੇਰਾ ਫੇਸ ਜਿਹੜਾ ਵਾ ਨਾ ਉਹ ਕਲੀਅਰ ਨਹੀਂ ਹੁੰਦਾ ਮੈਂ ਬੜੀਆਂ ਬੜੇ ਬੜੇ ਫੇਸ ਵਾਸ਼ ਲਾ ਕੇ ਦੇਖਿਆ ਲੇਕਿਨ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਪਤਾ ਨਹੀਂ ਕੀ ਗੱਲ ਤੇ ਤੂੰ 2-3 ਮਹੀਨੇ ਫੇਸ 5 ਚ ਰਹਿ ਕੇ ਵੇਖ ਲੈ ਤੂੰ ਵੜਨ ਨਹੀਂ ਦਿੰਦਾ ਕੋਈ ਤੇ ਮੈਨੂੰ ਰਹਿਣ ਕਿੱਦਾਂ ਦਊਗਾ ਤੇਰੀ ਮੁਸ਼ਕਲ ਹੱਲ ਹੋ ਗਈ ਹੈ ਉਹ ਕਿਸ ਤਰ੍ਹਾਂ ਚਿਲਤਨ ਪਿਓਰ ਵਾਲਿਆਂ ਦਾ ਫੇਸ ਵਾਸ਼ ਉਹ ਇਹਦਾ ਨਾਮ ਹੈਗਾ ਰੋਜ਼ ਲਵੈਂਡਰ ਲਵੈਂਡਰ ਇਹ ਰੋਜ਼ ਤੋਂ ਇੱਥੇ ਲਵੈਂਡਰ ਇਹਦੇ ਨਾਲ ਤੂੰ ਸਵੇਰ ਸਵੇਰ ਉੱਠ ਕੇ ਮੂੰਹ ਧੋਣਾ ਹੈ 8-10 ਦਿਨਾਂ 'ਚ ਵੇਖ ਲਈ ਕਿੰਨਾ ਫਰਕ ਪੈਂਦਾ ਲਓ ਨਾਜ਼ਰੀਨ ਮੈਂ ਰੋਜ਼ ਲਵੈਂਡਰ ਦਾ ਰੈਗੂਲਰ ਯੂਜ਼ ਕਰਾਂਗਾ ਅਤੇ ਦੇਖੋ ਇਨਸ਼ਾਅੱਲਾ ਮੇਰੇ ਫਰਕ ਪੈ ਇਹ ਚਿਲਤਨ ਪਿਓਰ ਵਾਲਿਆਂ ਦੀ ਜੀ ਬੜੀ ਪ੍ਰੋਡਕਟ ਨੇ ਔਰ ਸਾਰੀ ਹਰਬਲ ਆ ਇਹ 'ਚ ਕੋਈ ਕੈਮੀਕਲ ਨਹੀਂ ਪਿਓਰ ਚੀਜ਼ਾਂ ਨੇ ਦੇਸੀ ਦੇਸੀ ਥੈਂਕ ਯੂ ਉਸਤਾਦ ਜੀ ਤੇ ਚਲੀਏ ਹੁਣ ਵੀਡੀਓ ਤੇ ਚਲੋ ਜੀ ਵੀਡੀਓ ਬਣਾਈਏ ਜਾ ਕੇ ਅੱਖ ਨਾ ਕੋਈ ਚਪਕਾਵੇ ਮੋਬਾਈਲ ਨੂੰ ਪੜਥੂ ਪਾਵੇ ਇਹਨੂੰ ਹਰ ਵੇਲੇ ਵੇਖੀ ਜਾਵੇ ਲਬੇਲਾ ਟੀਵੀ ਗੱਲ ਸੁਣ ਮੇਰਾ ਪੁੱਤ ਮੇਰਾ ਚਾਹਨੇ ਸਾਰੀ ਦੁਨੀਆ ਗਈ ਇਹਨੂੰ ਮਾਨੇ ਇਹ ਚੈਨਲ ਨੰਬਰ 1 ਲਬੇਲਾ ਟੀਵੀ ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ ਲੋਕਾਂ ਦੇ ਹਸੇਲੀ ਜਿਹੜਾ ਹਰ ਸ਼ਹਿਰ ਵਿੱਚ ਜਾਵੇ ਓਹੋ ਅਲਬੇਲਾ ਏ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ ਉਹ ਅਲਬੇਲਾ ਏ ਜੁਗਤਾਂ ਦੀ ਬਣ ਦਿੱਕਤਾਂ ਹੋਏ ਤੇ ਵਿਕਿਆਂ ਦਾ ਨਹੀਂ ਕਾਰੋਬਾਰ ਹੋਏ ਨੂੰ ਵੇਖਦੇ ਸਮੁੰਦਰੋਂ अगर आप लाहौर को बचाना चाहते हैं अगर आप पाकिस्तान के एनवायरनमेंट को बचाना चाहते हैं तो आप साइकिल को अपनी जिंदगी में जगह जरूर दीजिए चाहे थोड़ी सी दीजिए लेकिन दीजिए जरूर वी आर एबीसी आई एम एबीसी लाहौर बोले तुम भी बोलो मैं भी बोलूं सुहेल बोले ਹੈਪੀ ਫੈਮਿਲੀ ਓਏ ਤੁਸੀਂ ਸਾਰੇ ਅੱਗੇ ਬੋਲਦੇ ਕੋ ਨਹੀਂ ਹੈਪੀ ਫੈਮਿਲੀ ਸਾਈਕਲ ਚਲੇ ਆਜ ਹਮ ਸਿਖਾਤੇ ਹੈ ਸੁਹੇਲ ਭਾਈ ਕੋ ਸਰ ਮੈਂ ਕਹੂੰਗਾ ਹੈਪੀ ਫੈਮਿਲੀ ਆਪ ਸਭ ਨੇ ਹੱਥ ਉਠਾ ਕੇ ਕਹਿਣਾ ਸਾਈਕਲਿੰਗ ਠੀਕ ਹੈ ਮੈਂ ਕਹੂੰਗਾ ਹੈਪੀ ਫੈਮਿਲੀ ਆਪ ਨੇ ਕਹਿਣਾ ਸਾਈਕਲਿੰਗ ਫਿਰ ਮੈਂ ਕਹੂੰਗਾ ਵੀ ਆਰ ਆਪ ਨੇ ਕਹਿਣਾ ACC ਠੀਕ ਹੈ ਜੀ फिर मैं कहूंगा जो भी मैं कहूंगा फिर मैं आपने कहना ACC साथ में ताली बजानी है ठीक है मेरा वो चलो रेडी हो हैप्पी फैमिली और तुझे आवाज नहीं आ रही हाथ जाओ हैप्पी फैमिली दोनों हाथ आके हैप्पी फैमिली यस वी आर कह रहे वी आर पागल We are I am fans Lahore bole tum bhi bolo main bhi bolu okay to aapki bahut si taaliyon mein one of the best versatile actor Pakistan ne to produce kiya bahut si taaliyon mein तशरीफ लाते हैं सुहेल अहमद वैसे सुहेल भाई बहुत बहुत मुबारक दोस्तों बहनों भाइयों बेटियों बच्चों अस्सलाम वालेकुम वालेकुम अस्सलाम सबसे ज्यादा जो खुशी मुझे यहाँ आप लोगों को देख के हुई है वो ये है कि चले किसी इलाके में कुछ लोग तो ऐसे हैं जो प्यार मोहब्बत से एक जगह बैठे हैं ये पाकिस्तान को इस वक्त इस इकट्ठ की इस मोहब्बत की जरूरत है और आप लोग इकट्ठे यहाँ हुए हैं मैं बड़ा खुश हो रहा हूँ आपको देख के आपने इंतहाई खूबसूरत ये जो फंक्शन अरेंज किया है
इस पे मैं काशिफ महमूद साहब को और इनकी सारी इंतजामिया को, इनके दोस्तों को मुबारकबाद देता हूँ। थैंक यू सर। और आप ठीक ठाक हैं जनाब? बिल्कुल सर, सबसे पहले तो आपको बहुत बहुत मुबारक हो। मैंने देखा है कि आप एक ही झटके में ऊपर आ गए। मैं अल्लाह के फजल से आपका छोटा भाई हूँ और मैं अभी अपनी वालदा साहबा से भी मिला हूँ। वो आपकी वालदा नहीं है, वो आपकी बहू है। आप उनको बुला के पूछ लें, मैं उनका बड़ा भाई हूँ। और आप अपने पोतों से मिले? जी, मैं अपने बड़े भाइयों से भी मिला हूँ, वो आपके पोते हैं। वो जो आप मुझसे दो साइकिलें लेके गए थे जी, आपने वो उसके पैसे लिए थे, उसका क्यों बार बार जिक्र कर रहे हैं? या तो है ना, आपने मुझे मुफ्त दी थी तो आप इस तरह ये स्टेज पे खड़े होकर कहे कि जो आपको दो साइकिलें दी थी, तो कौन सा आपने डिब्बे में बंद करके ऊपर फूल लगा के दी थी? उसके पैसे दिए थे मैंने। और आजकल मेरी बेगम मुझसे लड़ती है कि खराब साइकिल कितों चुकने वाले। आपकी इज्जत बना रहा हूँ, आप मुझे क्यों छेड़ रहे हैं? मैं कहना ये चाह रहा था, फरमाइए, वो जो कॉस्ट टू कॉस्ट बगैर मुनाफे के मैंने आपको साइकिलें दी, ये तो तुसी सारे भरा कह रहे हैं कॉस्ट टू कॉस्ट। लेकिन में आपने कि मैं पूरी दुनिया फिरता हूँ और चाइना में मैं सारी ये मार्केटें फिर चुका हूँ, ये किसी और से ऐसी बातें करना, आपको बहुत मुबारक हो, आपने ये फंक्शन अरेंज किया है। बुजुर्ग आरम, आप ये बताइए कि आपने वो साइकिल कब किया, क्या कहाँ है वो? मैं वो चलाता हूँ। वाकई? जी हाँ सर। ये तो बड़ी जबरदस्त की बात है। अगर मैं आपसे कहूँ कि आप यहाँ पे हमें एक साइकिल का चक्कर लगा के दिखाएं, लगाएंगे? नहीं, इस वक्त नहीं, मैं लगा चुका हूँ जितना चक्कर लगाना था। एक चक्कर लगाए ताकि सिंपल बने कि आपने साइकिल चलाई है। नहीं, मैं इस वक्त नहीं लगाऊंगा। क्यों? क्योंकि मैं बच्चा हूँ, बच्चों का टाइम टेबल होता है, उनकी मामा ने सेट किया होता है। अच्छा, आपको पता है कि सुहेल भाई कितने इंटरनेशनल एक्टर हैं? मेरा ख्याल है कि इतना प्यार हम शायद इनसे नहीं करते जितना हिंदुस्तान इनसे करता है। और जो जो पंजाब पाजी, आपको एक बात बताइए कि आपके सारे सिख मर्द फैन है या तो खातून भी आपकी फैन है? ये खवातीन ये है जो हमारी माई, मैं उस तरह की बात कर रहा हूँ, ये सारी प्यार करती है और इनकी दुआओं से हम फिर रहे हैं। आप भी इनकी दुआओं से ही माशाल्लाह इस एज में भी ये इतना स्मार्ट सूट पहन के फिर रहे हैं, वरना यह जो बुजुर्ग थे उन्होंने हाथ से दवाइयां भी सूट ली। सारे तुम्हारे भेदी है क्यों ऐसे ही? कल भी तुमने इधर ढोल पकड़ के दही लेने जाना है, मैं वाकई बहुत दिल से आपका शुक्रगुजार हूँ। तो कुछ गिफ्ट सुरेंद्र के साथ भी जाएंगे, क्रीमी कल्चर गिफ्ट आपके लिए भी है सर। ये आइए, पावर बैंक समेत मुझे ला दो। किधर गए हो? बहुत शुक्रिया। ये तस्वीर लीजिए। हाफिज साहब किधर है जिन्होंने तलावत की थी अभी? अमान उधर ही होगा क्या? वो साइकिलें वापस ले गया। अच्छा, चलिए मैं जाते हुए उसे पकड़ा दूंगा। क्यों? यही तुमने मुझे कहा था। जो जो आपको जाते हुए मेरे बच्चों को मिल जाएंगे, बताओ नहीं कहा था? वो नीचे गिर गया बेचारा जो मेरे नाम वाला था। एक्चुअली ना, ये तो छोटे को दे रहे हैं, ये बड़े को। ये आपके लिए है। बहुत शुक्रिया आपका। ये मुझे सुन गई। कोई चपकावे मोबाइल नु पड़थू पावे एनु हर वेले वेखी जावे लबेला टीवी। गल सुन मेरा पुत मेरा चाने सारी दुनिया गई एनु माने ए चैनल नंबर वन लबेला टीवी। अखन कोई चपकावे मोबाइल नु पड़थू पावे एनु हर वेले वेखी जावे।
अस्सलाम वालेकुम। ਕੀ ਗੱਲ ਵਾਰਡਨ ਵਾਲੇ ਜੀ? ਵਾਰਡਨ ਵਾਲੇ ਤੁਸੀਂ? ਤੁਸੀਂ ਕਿਹੜਾ ਇਸ਼ਾਰਾ ਕੱਟ ਕੇ ਆਏ ਹੋ? ਨਹੀਂ ਨਹੀਂ, ਸਾਡੀ ਤਾਂ ਰੇਸ ਸੀ, ਤੁਸੀਂ ਇਸ਼ਾਰਾ ਕੀਤਾ। ਮੈਂ ਕਿਹਾ ਬੜੀ ਖੁਸ਼ੀ ਹੋਈ ਦੋਸਤਾਂ ਨੂੰ ਸਾਈਕਲ ਚਲਾਉਂਦੇ ਆ ਦੇਖ ਕੇ। ਅੱਜ ਦੇ ਦੌਰ 'ਚ ਕੌਣ ਸਾਈਕਲ ਚਲਾਉਂਦਾ ਜੇ? ਹਾਂਜੀ, ਬਸ ਉਹ ਤੁਹਾਨੂੰ ਪਤਾ ਵੀ ਬਿਹਤਰੀਨ ਐਕਸਰਸਾਈਜ਼ ਆ। ਅੱਛਾ ਜੀ, ਮੇਰੇ ਸਾਥੀ ਦੇਖੋ ਤੁਸੀਂ, ਅੱਜ ਈਵੈਂਟ ਵੀ ਹੈ ਨਾ ਤੁਹਾਡਾ ਇੱਥੇ? ਹਾਂਜੀ, ਉਹ ਕਾਸ਼ਮ ਮਹਿਮੂਦ ਸਾਹਿਬ ਜਿਹੜਾ ਈਵੈਂਟ ਕਰਵਾਉਂਦੇ ਆ, ACC ਐਨੂਅਲ ਜਿਹੜੀ ਸਾਈਕਲਿਸਟ ਹੁੰਦੀ ਹੈ। ਅੱਛਾ, ਸਾਹ ਚੜਿਆ ਤੁਹਾਨੂੰ ਬਹੁਤ ਜ਼ਿਆਦਾ। ਸਿਗਰਟ ਨਹੀਂ ਪੀਂਦੇ? ਹਾਂਜੀ। ਸਿਗਰਟ ਪੀਂਦੇ ਹੋ? ਨਹੀਂ ਨਹੀਂ, ਮੈਂ। ਅਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਸਾਈਕਲ ਚਲਾਉਂਦੇ ਆ ਜੀ? ਬਸ ਇਹ ਕਾਫੀ ਅਰਸਾ ਹੋ ਗਿਆ ਵਾ ਮੇਰੇ ਕੋਲ, ਬਚਪਨ ਤੋਂ ਹੀ ਮੈਨੂੰ ਸ਼ੌਕ ਸੀ ਸਾਈਕਲਿੰਗ ਦਾ। ਅਤੇ ਇਹ ਤੁਹਾਡੇ ਬਚਪਨ ਦੇ ਦੋਸਤ ਨੇ? ਨਹੀਂ, ਇਹ ਤਾਂ ਬਜ਼ੁਰਗ ਵਿਚਾਰੇ ਨਾਲ ਇੱਕ ਨਵੀਂ ਐਫਰਟ ਲੈ ਕੇ ਤੁਰੇ ਆ, ਇੱਕ ਨਵਾਂ ਰੰਗ ਦਿਲ 'ਚ ਲੈ ਕੇ ਤੁਰੇ ਆ ਵੀ ਜਿਹੜੀ ਸਾਈਕਲਿੰਗ ਨੂੰ ਫਰੋਗ ਦੇਣਾ ਵਾ, ਇਹਨੂੰ ਲੋਕਾਂ ਤੱਕ ਪਹੁੰਚਾਉਣਾ ਵਾ ਵੀ ਐਕਸਰਸਾਈਜ਼ ਲੋਕ ਕਰ ਨਹੀਂ ਸਕਦੇ। ਹਾਂ ਹਾਂ, ਚਲੋ ਸਾਈਕਲ ਚਲਾਉਣ ਫਿੱਟ ਹੋਣ ਵਾਸਤੇ। ਨਹੀਂ, ਸਾਈਕਲ ਦੇ ਵਿੱਚ ਸਾਰੀ ਐਕਸਰਸਾਈਜ਼ ਆ ਜਾਂਦੀ ਹੈ ਨਾ, ਪੂਰੇ ਜਿਸਮ ਦੀ, ਟੋਟਲ ਬਾਡੀ ਦੀ ਐਕਸਰਸਾਈਜ਼ ਹੈ। ਅਤੇ ਇੱਧਰ ਆ ਜਾਓ, ਕੋਈ ਗੱਡੀ ਨਾ ਪਿੱਛੋਂ ਮਾਰ ਜੇ ਤੁਹਾਡੇ 'ਚ। ਇੱਧਰ ਅੱਗੇ ਆ ਜਾਓ। ਇਹ ਦੇਖੋ, ਮੈਨੂੰ ਬੜੀ ਖੁਸ਼ੀ ਹੋਈ, ਦੇਖੋ ਬਜ਼ੁਰਗ ਮਾਸ਼ਾਅੱਲਾ ਸਾਈਕਲ ਚਲਾ ਰਹੇ ਨੇ। ਹਾਂ, ਇਹਨਾਂ ਨੂੰ ਮੈਂ ਫਿੱਟ ਨੇ ਮੋਟੀਵੇਟ ਮੈਂ ਹੀ ਕੀਤਾ ਵਾ। ਮੈਂ ਕਿਹਾ ਤੁਸੀਂ ਬਸ ਕਰੋ, ਸਰਦੀਆਂ 'ਚ ਬਿਸਤਰੇ ਦੋ ਦੋ ਉੱਤੇ ਲੈ ਕੇ ਸੁੱਤੇ ਰਹਿੰਦੇ ਹੋ, ਬਾਹਰ ਆਓ, ਸਾਈਕਲਿੰਗ ਕਰੋ, ਜਿਹੜਾ ਸਟੈਮਿਨਾ ਵਾ ਉਹ ਵੀ ਤੁਹਾਡਾ ਬਹਾਲ ਹੋਵੇ। ਅਤੇ ਹੈਲਮਟ ਦੇ ਉੱਤੇ ਨਾ ਕੋਈ ਬੱਤੀ ਛੱਤੀ ਲਵਾ ਲਓ, ਕੋਈ ਇੱਥੇ ਲੈਟ ਲਵਾਓ, ਕਿਉਂਕਿ ਧੁੰਦ ਬਹੁਤ ਪੈ ਰਹੀ ਆ, ਤੁਸੀਂ ਤਾਂ ਵੈਸੇ ਹੀ ਨਹੀਂ ਨਜ਼ਰ ਆਉਂਦੇ। ਮੈਂ ਕਿਹੜਾ ਕੋਲੇ ਦੀ ਕਾਂਜ 'ਚ ਚਲਾਉਂਦਾ ਸਾਈਕਲ, ਅੱਗੇ ਬੱਤੀ ਲਾਉਣੀ। ਬਲਕਿ ਤੁਸੀਂ ਨਾ ਇੱਥੇ ਵੱਡੀ ਬੱਤੀ ਲਵਾ ਦਿਓ ਜੀ, ਉਹ ਜਿੱਦਾਂ ਨਹੀਂ ਸਾਈਕਲ 'ਤੇ ਬੰਦੇ ਜਾ ਰਹੇ ਹੁੰਦੇ ਹੋ, ਉਹ ਕੂੜੇ 'ਚੋਂ ਚੀਜ਼ਾਂ ਵੀ ਲੱਭ ਲੈਂਦੇ, ਇੱਥੇ ਲੱਗੀ ਹੁੰਦੀ ਲੈਟ ਉਹਨਾਂ ਦੀ। ਨਹੀਂ, ਕੂੜੇ ਦੀ ਨਹੀਂ ਗੱਲ, ਉਹ ਤਾਂ ਵੈਸੇ ਰਾਤ ਨੂੰ ਜ਼ਰੂਰੀ ਹੁੰਦੀ ਆ, ਅਗਰ ਤੁਸੀਂ ਕਿਤੇ ਜੰਗਲ 'ਚ ਸਾਈਕਲਿੰਗ ਕਰ ਰਹੇ ਹੋ। ਅੱਛਾ, ਉਹਦੇ ਵਾਸਤੇ ਉਹ ਲਾਈਟ ਜਿਹੜੀ ਆ ਬੜੀ ਇਫੈਕਟਿਵ ਹੁੰਦੀ। ਅਤੇ ਰੋਜ਼ ਕਿੰਨੇ ਕਿਲੋਮੀਟਰ ਚਲਾਉਂਦੇ ਹੋ? ਮੈਂ ਜੀ ਮਾਸ਼ਾਅੱਲਾ ਸੁਬਾਹ ਘਰੋਂ ਨਿਕਲਦਾ ਵਾਂ। ਅੱਛਾ, ਨਿਕਲ ਆਉਂਦੇ ਹੋ ਜੀ ਸੁਬਾਹ ਸੁਬਾਹ ਘਰੋਂ ਨਿਕਲ ਆਉਂਦੇ? ਐਕਸਰਸਾਈਜ਼ ਵਾਸਤੇ ਫਿਰ ਕਰਨਾ ਪੈਂਦਾ ਵਾ ਉਹ। ਮੇਰੇ ਘਰ ਤੋਂ ਦੂਰ ਮੇਰੇ ਬੜੇ ਭਾਈ ਨੇ, ਉਹਨਾਂ ਦਾ ਘਰ ਆ। ਅੱਛਾ, ਮੈਂ ਉੱਥੋਂ ਆਪਣੇ ਘਰ ਤੋਂ ਲੈ ਕੇ ਅਤੇ ਬੜੇ ਭਾਈ ਦੇ ਘਰ ਤੱਕ ਨਾ ਸਾਈਕਲਿੰਗ ਕਰਦਾ। ਕਿੰਨੇ ਕਿਲੋਮੀਟਰ ਆ ਸਫ਼ਰ? ਨਾਲ ਦਾ ਹੀ ਘਰ ਆ ਸਾਡੇ, ਆਪਣਾ ਭਾਈ ਦਾ ਨਾ, ਮੇਰੇ ਹਮਸਾਏ ਨੇ। ਅਤੇ ਸਾਈਕਲ ਕਿੱਥੇ ਚਲਾਉਂਦੇ, ਕੰਨ 'ਤੇ? ਨਹੀਂ, ਉਹ ਕਾਫੀ ਰਾਊਂਡ ਹੈਗਾ ਵਾ ਉਹਨਾਂ ਦੇ, ਮੈਂ ਯਾਨੀ ਕਿ ਲੋਨ ਦੇ ਵਿੱਚ ਚਲਾ ਲੈਂਦਾ ਨਾ ਆਪਣੇ ਅੰਦਰ ਅੰਦਰ ਹੀ। ਹਾਂ, ਆਪਣੇ ਲੋਨ 'ਚੋਂ ਨਿਕਲ ਕੇ। ਅਤੇ ਕੀ ਗੱਲ, ਸਾਈਕਲ ਨੂੰ ਨੰਬਰ ਨਹੀਂ ਲੱਗਾ, ਘਰ 'ਚ ਹੀ ਚਲਾਈ ਜਾਂਦੇ? ਇਹਦਾ ਤਾਂ ਨੰਬਰ ਨਹੀਂ ਹੁੰਦਾ, ਵੈਸੇ ਐਕਸਰਸਾਈਜ਼ ਹੁੰਦੀ ਆ। ਨਹੀਂ, ਵੈਸੇ ਤੁਸੀਂ ਮਜ਼ਾਕ ਤੋਂ ਹਟ ਕੇ ਦੱਸੋ, ਕਿੱਥੇ ਕਿੱਥੇ ਗਏ ਹੋ ਇਸ ਸਾਈਕਲ ਦੇ ਉੱਤੇ ਤੁਸੀਂ? ਮੈਂ ਦੁੱਧ ਵੀ ਲਿਆਉਂਦੇ ਸਾਈਕਲ 'ਤੇ? ਦੁੱਧ ਵੀ ਬੰਦਾ ਲਿਆਉਂਦਾ ਨਾ ਸਾਈਕਲ 'ਤੇ, ਛੋਟੇ ਛੋਟੇ ਕੰਮ ਸਾਈਕਲ 'ਤੇ ਕਰਨੇ ਚਾਹੀਦੇ ਆ। ਸਿਗਰਟ ਲੈ ਆਏ, ਕਿਸੇ ਨੂੰ ਹਮਸਾਏ ਨੇ ਕਿਹਾ ਉਹ ਵੀ ਮੇਰਾ, ਉਹਨਾਂ ਨੂੰ ਬੁਲਾ ਲਿਆ, ਉਹ ਸਾਈਕਲ 'ਤੇ ਜਾ ਕੇ ਬੁਲਾ ਲਿਆਏ। ਮੈਂ ਮੁਲਾਜ਼ਮ ਥੋੜ੍ਹਾ ਸਾਰੇ ਮਹੱਲੇ ਦਾ, ਹੁਣ ਮਕਸਦ ਸਾਈਜ਼ 'ਤੇ ਮੈਂ ਸਬਜ਼ੀਆਂ ਢਾਉਂਦਾ ਫਿਰਾਂ ਪੂਰੇ ਮਹੱਲੇ ਦੀਆਂ। ਕੋਈ ਐਸੀ ਗੱਲ ਨਹੀਂ, ਖਿਦਮਤ ਖਲਕ ਕਰਨੀ ਚਾਹੀਦੀ ਆ, ਬੰਦਾ ਫਿੱਟ ਰਹਿੰਦਾ। ਖਿਦਮਤ ਖਲਕ ਸਾਈਕਲ 'ਤੇ ਹੀ ਆ ਗਈ ਆ, ਕੋਈ ਹੋਰ ਥੋੜ੍ਹੇ ਕੰਮ ਆ ਵੀ ਯਾਰ? ਸਾਈਕਲ ਵੀ ਤਾਂ ਇੱਕ ਮਤਲਬ ਅੱਛੀ ਚੀਜ਼ ਆ ਨਾ, ਨਾਲੇ ਰਨਿੰਗ ਹੋ ਜਾਂਦੀ ਹੈ, ਨਾਲੇ ਅਗਲੇ ਦਾ ਭਲਾ ਹੋ ਜਾਂਦਾ। ਤੁਸੀਂ ਕਿਹੜੇ ਅਦਾਰੇ ਵੱਲੋਂ ਐਵੇਂ ਫਜ਼ੂਲ ਦਾ ਇੰਟਰਵਿਊ ਕਰੀ ਜਾਂਦੇ ਹੋ ਤੁਸੀਂ? ਨਹੀਂ, ਮੇਰੇ ਨਾ ਲੱਕ ਦੇ ਵਿੱਚ ਪੇਨ ਰਹਿੰਦੀ ਹੈ, ਅਤੇ ਮੈਨੂੰ ਵੀ ਕਿਸੇ ਨੇ ਕਹਿੰਦੇ ਸਾਈਕਲਿੰਗ ਕਰਿਆ ਕਰੋ ਤੁਸੀਂ। ਤੁਸੀਂ ਕਿਸੇ ਡਾਕਟਰ ਨੂੰ ਦਿਖਾਓ ਕਿ ਲੱਕ ਤੜਵਾਉਣਾ ਆਪਣਾ ਤੁਸੀਂ ਪੇਨ ਨਾ, ਇੱਦਾਂ ਥੋੜ੍ਹਾ ਵਾ ਵੀ ਤੁਸੀਂ ਪਹਿਲਾਂ। ਬਚਪਨ 'ਚ ਮੈਂ ਬਹੁਤ ਸਾਈਕਲ ਚਲਾਇਆ ਜੀ, ਬਚਪਨ 'ਚ ਸਾਈਕਲ ਹੀ ਹੁੰਦੇ ਸਨ, ਹੋਰ ਤਾਂ ਕੁਛ ਹੁੰਦਾ ਹੀ ਨਹੀਂ ਸੀ। ਮੇਰਾ ਤਾਂ ਆਪ, ਹੁਣ ਤਾਂ ਟ੍ਰੈਫਿਕ ਵੱਧ ਗਈ ਬਹੁਤ। ਦੁਬਾਰਾ ਇੱਕ ਕਾਸ਼ਮ ਮਹਿਮੂਦ ਸਾਹਿਬ ਨੇ ਮੋਟੀਵੇਸ਼ਨਲ ਸਪੀਕਰ ਬਣੇ ਆ, ਜਿਹੜੀ ਉਹਨਾਂ ਨੇ ਉਹ ਅੱਗੇ ਆਏ ਨੇ ਇਸ ਕੰਮ ਵਾਸਤੇ, ਮੋਟੀਵੇਸ਼ਨਲ ਸਪੀਕਰ ਬਣੇ ਆ। ਹਾਲਾਂਕਿ ਵਲੰਸ਼ੀਆ ਟਾਊਨ 'ਚ ਕੋਈ ਐਸਾ ਘਰ ਨਹੀਂ ਜਿੱਥੇ ਗੱਡੀ ਨਾ ਹੋਵੇ, ਲੇਕਿਨ ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਸਾਈਕਲਿੰਗ ਕਰੋ। ਦੇਖੋ ਜੀ, ਗੱਡੀ ਦੀ ਜਿਸ ਤਰ੍ਹਾਂ ਵੀ ਹੈ, ਗੱਡੀ ਹੈ ਵੀ, ਲੇਕਿਨ ਮੈਂ ਹੁਣ ਗੱਡੀ 'ਤੇ ਬਹੁਤ ਘੱਟ ਜਾਂਦਾ ਬਾਹਰ। ਵਜ੍ਹਾ ਚੋਰੀ ਦੀ ਹੈ? ਨਹੀਂ ਨਹੀਂ, ਉਹਨਾਂ ਨੇ ਕਿਹਾ ਨਾ ਵੀ ਐਕਸਰਸਾਈਜ਼ ਕਰੋ, ਜਿੰਨੀ ਸਾਈਕਲਿੰਗ ਕਰਾਂਗੇ। ਇਹ ਜਿਹੜੀ ਤੁਸੀਂ, ਇਹ ਮੇਰੇ ਦੋਸਤ ਨੇ, ਅੰਕਲ ਕੀ ਨਾਂ ਇਹਨਾਂ ਦਾ ਜੀ? ਸਲਮਾਨ। ਸਲਮਾਨ ਸਾਹਿਬ? ਇਹ ਸਲਮਾਨ ਸਾਹਿਬ। ਤੁਹਾਡਾ ਜੀ? ਅਰਸਲਾਮ। ਅਰਸਲਾਨ, ਮਾਸ਼ਾਅੱਲਾ। ਹਾਂਜੀ, ਇਹ ਵੀ ਮੇਰੇ ਨਾਲ ਸੁਬਾਹ ਸੁਬਾਹ ਅਸੀਂ ਇਹਦੇ ਇੱਕੋ ਹੀ ਮਹੱਲੇ ਦੇ ਹਾਂ। ਵੇਖੋ, ਮੁੱਛਾਂ ਦੇ ਮਾਨ ਸਿੰਘ ਵਾਲੀਆਂ ਰੱਖੀਆਂ ਉਹਨਾਂ ਨੇ, ਦੇਖੋ ਮਾਸ਼ਾਅੱਲਾ। ਨਹੀਂ, ਅੱਛਾ ਅੱਛਾ ਸਟਾਈਲ ਹੈ। ਅਸੀਂ ਜ਼ਿੰਦਗੀ ਹੈ ਨਾ ਆਪਣੀ, ਲਾਈਫ ਹੈ, ਬੰਦਾ ਜੋ ਮਰਜ਼ੀ ਕਰੇ, ਲੋਕ ਜੋ ਮਰਜ਼ੀ ਕਹੀ ਜਾਣ। ਅਤੇ ਅੰਕਲ ਦੇ ਵੀ ਐਨਕ ਸੋਹਣੀ ਲੱਗ, ਤੁਸੀਂ ਤੁਹਾਡੀ ਐਨਕ ਕਿੱਥੇ ਵੇਚਤੀ? ਨਹੀਂ, ਵੇਚ ਨਹੀਂ ਦਿੱਤੀ, ਉਹ ਧੁੰਦ 'ਚ ਮੈਂ ਲਾ ਲੈਂਦਾ ਵਾਂ, ਫਿਰ ਜਦੋਂ ਸੂਰਜ ਚੜ੍ਹਦਾ ਲਾ ਲੈਂਦਾ। ਨਹੀਂ, ਅੱਜ ਤਾਂ ਕਿੰਨੇ ਦਿਨ ਹੋ ਗਏ ਸੂਰਜ ਚੜ੍ਹੀ ਨਹੀਂ, ਅੱਜ ਥੋੜ੍ਹਾ ਜਿਹਾ ਚੜ੍ਹਿਆ ਸੀ। ਹਾਂਜੀ,
ਤੇ ਇਹ ਐਕਸਰਸਾਈਜ਼ ਜਿਹੜੀ ਤੁਸੀਂ ਅਗਲੇ ਮੂੰਹ ਤੇ ਸ਼ੋਪਰ ਪਾ ਲਿਆ ਕਰੋ ਨਾ ਸ਼ੋਪਰ ਉਹਦੇ ਨਾਲ ਘੱਟਾ ਮਿੱਟੀ ਤੋਂ ਬਚ ਜਾਂਦਾ ਬੰਦਾ ਹੋਰ ਮਾਸਕ ਵਗੈਰਾ ਮੁੱਕ ਗਏ ਆ ਵੀ ਮੈਂ ਰੂੜੀਆਂ ਫੋਲਦਾ ਫਿਰਾਂ ਘੱਟੇ ਮਿੱਟੀ ਵਾਸਤੇ ਨਹੀਂ ਆਹ ਜਿਹੜੀ ਹੈਗੀ ਹੈ ਨਾ ਕੀ ਕਹਿੰਦੇ ਹੈਗੇ ਆ ਪੋਲਿਊਸ਼ਨ ਅਤੇ ਇਹਦੇ ਵਿੱਚ ਸਮੋਕ ਜਿਹੜੀ ਅੰਦਰ ਜਾਂਦੀ ਹੈ ਨਾ ਉਹਦੀ ਵਜ੍ਹਾ ਤੋਂ ਮੈਂ ਕਹਿੰਦਾ ਨਹੀਂ ਉਹ ਸਮੋਕ ਨਾ ਇਹ ਹੁਣ ਅੱਜ ਤਾਂ ਨਹੀਂ ਹੈ ਲੇਕਿਨ ਲਾਹੌਰ ਦੇ ਵਿੱਚ ਕਾਫੀ ਜਿਹੜੇ ਪੋਲਿਊਸ਼ਨ ਦਾ ਸਿਲਸਿਲਾ ਚੱਲ ਰਿਹਾ ਵਾ ਅਤੇ ਉਹਦੇ ਵਾਸਤੇ ਹੀ ਇਹ ਕਦਮ ਚੁੱਕਿਆ ਵਾ ਵੀ ਉਹਨੂੰ ਵੀ ਰੋਕੀਏ ਅਤੇ ਐਕਸਰਸਾਈਜ਼ ਦਾ ਇੱਕ ਨਵਾਂ ਰੰਗ ਦਈਏ ਪਹਿਲੇ ਜਿਹੜੇ ਬਜ਼ੁਰਗ ਹੁੰਦੇ ਸਨ ਸਾਈਕਲਾਂ 'ਤੇ ਹੀ ਜਾਂਦੇ ਸੀ ਕੰਮ 'ਤੇ ਹੈ ਨਾ ਜੀ ਮੋਸਟਲੀ ਮੈਂ ਕੋਈ ਲੇਕਿਨ ਅੱਜ ਸਾਈਕਲ ਬਹੁਤ ਮਹਿੰਗਾ ਹੋ ਗਿਆ 30 ਈਅਰ ਤਕਰੀਬਨ ਮੇਰੇ ਹਿਸਾਬ ਨਾਲ 10-20-25 ਹਜ਼ਾਰ ਦਾ ਸਾਈਕਲ ਹੋਏਗਾ 35 ਹਜ਼ਾਰ ਦਾ ਕਹਿੰਦੇ 1,00,000 ਦਾ ਵੀ ਹੈ ਸਾਈਕਲ ਅਤੇ ਤੁਹਾਡਾ ਕਿੰਨੇ ਦਾ ਇਹ 30 ਹਜ਼ਾਰ ਦਾ ਜੀ ਤੁਸੀਂ ਚੱਲਦਾ ਚਲਾਉਂਦਾ ਹੀ ਲਿਆ ਨਹੀਂ ਚੱਲਦਾ ਚਲਾਉਂਦਾ ਨਹੀਂ ਬਸ ਐਕਸਰਸਾਈਜ਼ ਕਰਨੀ ਆ ਅਤੇ ਕਿਉਂਕਿ ਇਹ ਇਹ ਫੁੱਲੀ ਬਾਡੀ ਦੀ ਐਕਸਰਸਾਈਜ਼ ਆ ਜਿਹੜਾ ਸਾਈਕਲਿੰਗ ਆ ਨਾ ਜਿਸ ਤਰ੍ਹਾਂ ਤੈਰਾਕੀ ਕਹਿੰਦੇ ਸਵੀਮਿੰਗ ਹਾਂਜੀ ਹਾਂਜੀ ਇਸੇ ਤਰ੍ਹਾਂ ਸਾਈਕਲਿੰਗ ਆ ਹਰ ਚੀਜ਼ ਬੰਦੇ ਦੀ ਜਿਹੜੀ ਆ ਨਾ ਐਕਟਿਵ ਹੋ ਜਾਂਦੀ ਆ ਕਈ ਲੋਕ ਸੌਦਾ ਹੀ ਸਾਈਕਲ 'ਤੇ ਵੇਚਦੇ ਹੁੰਦੇ ਸਨ ਮਨਿਆਰੀ ਵਾਲੇ ਨਹੀਂ ਸਾਈਕਲ 'ਤੇ ਆਉਂਦੇ ਸਨ ਘਰਾਂ 'ਚ ਚੂਚੇ ਵੇਚਣ ਵਾਲੇ ਮੈਂ ਕਹਿੰਦਾ ਹੋਰ ਚੀਜ਼ਾਂ 2-3 ਗੱਡੀਆਂ ਘਰ ਖੜੀਆਂ ਵਾ ਹੁਣ ਮੋਟਰਸਾਈਕਲ ਆ ਗਈ ਨਾ ਉਹਦੇ ਪਿੱਛੇ ਜੋੜ ਲੈਂਦੇ ਹਰ ਸ਼ੈ ਬੁਰਾ ਲੱਗਦਾ ਮੇਰੇ ਆਪਣੇ ਕੋਲ 2-3 ਗੱਡੀਆਂ ਵਾ ਉਹ ਵੀ ਦੌਰ ਹੁੰਦਾ ਸੀ ਸਿਰਫ ਇੱਕ ਸਾਈਕਲ ਹੁੰਦਾ ਸੀ ਅਤੇ ਉਹ ਪੂਰਾ ਮੱਲਾ ਉਹਨਾਂ ਕੋਈ ਕਹਿੰਦਾ ਸੀ ਯਾਰ ਜਰਾ ਦਈ ਮੈਂ ਮਦੀਨਾ ਚੌਂਕ ਜਾਣਾ ਵਾ ਮੈਨੂੰ ਮੈਂ ਆਇਆ ਹੁਣ ਅਗਲਾ ਕਹਿੰਦਾ ਨਹੀਂ ਉਹ ਨਹੀਂ ਭਾਈ ਮੈਂ ਨਹੀਂ ਦੇਣਾ ਸਾਈਕਲ ਨਹੀਂ ਉਦੋਂ ਸਾਈਕਲ ਦੀ ਬੜੀ ਹਿਫਾਜ਼ਤ ਕਰਦੇ ਸੀ ਸੁਬਾਹ ਸੁਬਾਹ ਉੱਠ ਕੇ ਸਾਈਕਲ ਧੋਣਾ ਨਾਲੇ ਮੂੰਹ ਧੋਣਾ ਫਿਰ ਉਹਨੂੰ ਮਤਲਬ ਤੇਲ ਲਾਉਣਾ ਚਮਕਾਉਣਾ ਹਾਂਜੀ ਤਾਂ ਕਿ ਖੂਬਸੂਰਤ ਲੱਗੇ ਸਾਈਕਲ ਪੂਰੇ ਮੱਲੇ ਤੁਸੀਂ ਮੂੰਹ ਨਹੀਂ ਧੋਂਦੇ ਨਹੀਂ ਮੈਂ ਕਿਹਾ ਉਹ ਲੱਗਦਾ ਨਹੀਂ ਜਿੱਥੇ ਮੈਂ ਸਾਰੀ ਸਫਾਈ ਰੱਖਦਾ ਸਾਰੀ ਬਾਤ ਆ ਤੁਸੀਂ ਵੈਸੇ ਤੁਹਾਡੀ ਕੀ ਜੋਬ ਆ ਕੀ ਕਰਦੇ ਕੰਮ ਮੇਰਾ ਬਿਜ਼ਨਸ ਆ ਸਾਈਕਲਾਂ 'ਤੇ ਨਹੀਂ ਨਹੀਂ ਸਾਈਕਲ 'ਤੇ ਨਹੀਂ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਆ ਮੇਰਾ ਅੱਛਾ ਅੱਛਾ ਮਾਸ਼ਾ ਅੱਲ੍ਹਾ ਹਾਂਜੀ ਅਤੇ ਅੰਕਲ ਤੁਸੀਂ ਤੁਹਾਡੀ ਕੀ ਜੋਬ ਆ ਵੈਸੇ ਮੈਂ ਗ੍ਰਾਫਿਕ ਡਿਜ਼ਾਈਨਿੰਗ ਕਰਦਾ ਗੁੱਡ ਡਿਜ਼ਾਈਨਰ ਰਹੇ ਅੰਕਲ ਆ ਗ੍ਰਾਫਿਕ ਡਿਜ਼ਾਈਨਿੰਗ ਤੁਹਾਨੂੰ ਤੁਸੀਂ ਭਾਏ ਨਾ ਮੈਨੇਜਰੀ ਕਰੀ ਦੀ ਹੈ ਜੀ ਮੈਨੇਜਰੀ ਹਾਂਜੀ ਇਹ ਕੀ ਹੁੰਦੀ ਜੀ ਪੈਟਰੋਲ ਪੰਪ 'ਤੇ ਇੱਕ ਅੱਛਾ ਮੈਨੇਜਰੀ ਆ ਪੈਟਰੋਲ ਪੰਪ 'ਤੇ ਪੈਟਰੋਲ ਪੰਪ ਆ ਜਿਹੜੇ ਮੁੰਡੇ ਨਹੀਂ ਘੱਟ ਵੱਧ ਪਾਉਂਦੇ ਉਹਨਾਂ ਨੂੰ ਫੜਦਾ ਹੀ ਹੈ ਬੜੀ ਅੱਛੀ ਜਾਬ ਹੈ ਇਹਨਾਂ ਦੀ ਉਹ ਪੈਟਰੋਲ ਪਾਉਣ ਵਾਲੇ ਵੀ ਖਲੋਤੇ ਹੁੰਦੇ ਆ ਹਾਂਜੀ ਅਤੇ ਮੈਨੇਜਰ ਵੀ ਖਲੋਤਾ ਹੁੰਦਾ ਲੈ ਆਓ ਵੀ ਉਹਦੇ ਵਾਸਤੇ ਸੀਟ ਹੀ ਕੋਈ ਨਹੀਂ ਬੜਾ ਅੱਛਾ ਈਵੈਂਟ ਹੋਇਆ ਜੀ ਤੁਹਾਡਾ ਦੇਖਿਆ ਮਜ਼ਾ ਆਇਆ ਵਾ ਬੜੇ ਆਰਟਿਸਟ ਆਏ ਸਨ ਮੈਂ ਤਾਂ ਤੁਹਾਡਾ ਮੈਨੂੰ ਪਤਾ ਨਹੀਂ ਕਿ ਤੁਸੀਂ ਕਿਹੜੇ ਮੀਡੀਆ ਵੱਲੋਂ ਆਏ ਹੋ ਅਤੇ ਨਹੀਂ ਮੀਡੀਆ ਨਹੀਂ ਮੈਂ ਤਾਂ ਵੈਸੇ ਹੀ ਗੁਫ਼ਤਗੂ ਕਰ ਰਿਹਾ ਤੁਹਾਡੇ ਨਾਲ ਸੜਕ 'ਤੇ ਖਲੋ ਕੇ ਤੁਹਾਡਾ ਟਾਈਮ ਜ਼ਾਇਆ ਕਰ ਰਿਹਾ ਮੈਂ ਕਿਉਂਕਿ ਤੁਹਾਡਾ ਕੀਮਤੀ ਟਾਈਮ ਤਾਂ ਨਹੀਂ ਹੈ ਇਸ ਵੇਲੇ ਹਾਂਜੀ ਅੱਛਾ ਜੀ ਇਹਦੇ ਫਾਇਦੇ ਕੋਈ ਦੱਸ ਦਿਓ ਸਾਡੇ ਸੁਣਨ ਵਾਲਿਆਂ ਨੂੰ ਪਤਾ ਲੱਗੇ ਕਿ ਸਾਈਕਲ ਦੇ ਕੀ ਫਾਇਦੇ ਨਹੀਂ ਫਾਇਦੇ ਤਾਂ ਤੁਸੀਂ ਇੰਝ ਪੁੱਛਣ ਡਏ ਹੋ ਜਿਵੇਂ ਬੱਸ 'ਚ ਮੈਂ ਫੱਕੀ ਵੇਚਣ ਚੜਿਆ ਵਾਂ ਵੀ ਤੁਸੀਂ ਭਾਅ ਜੀ ਇਹਦੇ ਫਾਇਦੇ ਦੱਸ ਦਿਓ ਇਹਦੇ ਫਾਇਦੇ ਐਕਸਰਸਾਈਜ਼ ਹੀ ਆ ਸਟੈਮਿਨਾ ਬੰਦੇ ਦਾ ਬਿਲਟ ਹੁੰਦਾ ਵਾ ਅਤੇ ਤੁਸੀਂ ਦੇਖੋ ਨਾ ਵੀ ਇਹ ਮੇਰੇ ਦੋਸਤ ਨੇ ਇਹ ਕਿੰਨੀ ਜਲਦੀ ਜ਼ਹੀਫ ਹੋ ਗਏ ਆ ਆਹੋ ਵੀ ਮੁਰਾਦ ਇਹਨਾਂ ਨੇ ਐਕਸਰਸਾਈਜ਼ ਛੱਡਤੀ ਆ ਮੇਰੀ ਲਗਭਗ ਮੇਰੀ 18 ਸਾਲ ਉਮਰ ਆ ਅਤੇ ਮੈਂ ਅਜੇ ਵੀ ਫਿੱਟ ਵਾਂ ਲੈ ਉਹ ਦੁਰ ਫਿੱਟ ਹੋ ਤੇਰਾ 18 ਸਾਲ ਅਤੇ ਬੰਦਾ ਵੈਸੇ ਹੀ ਫਿੱਟ ਹੁੰਦਾ ਵਾ ਉਹ ਬਜ਼ੁਰਗ ਨੇ ਤੁਸੀਂ ਭੁੱਲ ਰਹੇ ਹੋ ਤੁਸੀਂ ਮੇਰੇ ਹਿਸਾਬ ਨਾਲ 88 ਸਾਲ ਦੇ ਹੋ ਨਹੀਂ ਨਹੀਂ 88 ਸਾਲ ਦੇ ਨਹੀਂ ਹੈ ਇਹ ਬੰਦੇ ਦੀ ਜਿਹੜੀ ਫਿਜ਼ੀਕਲ ਫਿਟਨੈਸ ਹੈ ਨਾ ਉਹ ਹੀ ਦੱਸ ਦਿੰਦੀ ਆ ਏਜ ਦਾ ਵੀ ਏਜ ਕਿੰਨੀ ਆ ਬੰਦੇ ਦੀ ਇੱਥੋਂ ਮੈਂ ਨਿਕਲਣਾ ਹੁਣ ਅਸੀਂ ਬੜਾ ਲੰਮਾ ਚੱਕਰ ਇੱਕ ਲਾ ਲਿਆ ਵਾ ਅੱਛਾ ਅਤੇ ਅਸੀਂ ਫਿਰ ਦੁਬਾਰਾ ਇਨਸ਼ਾਅੱਲਾ ਰਾਊਂਡ ਕਰਾਂਗੇ ਉਹ ਹੋ ਥੱਲੇ ਵੀ ਹੈਲਮਟ ਪਾ ਲਓ ਭਾਅ ਜੀ ਸਿਰ 'ਤੇ ਤੁਹਾਡੀ ਮਿਹਰਬਾਨੀ ਪਾ ਲਓ ਸਿਰ 'ਤੇ ਪਾ ਲਓ ਇਹਨੂੰ ਅੱਛਾ ਹੁੰਦਾ ਅਤੇ ਇਹ ਜਿਹੜੀ ਸਾਈਕਲ ਦੀ ਅਮਾਨਾ ਪਾ ਲਓ ਬੁਰੇ ਲੱਗ ਰਹੇ ਹੋ ਉਹਦੇ ਨਾਲ ਸਹੀ ਲੱਗ ਰਹੇ ਤੁਸੀਂ ਅਤੇ ਇਹ ਕਿੱਟ ਸ਼ੇਟ ਤੁਹਾਨੂੰ ਇੱਧਰੋਂ ਮਿਲੀ ਹੈ ਜੀ ਅੱਜ ਆਪਣਾ ਹਾਂਜੀ ਇਹ ਕਾਸ਼ ACC ਵਾਲਿਆਂ ਨੇ ACC ਵਾਲਿਆਂ ਨੇ ਦਿੱਤੀ ਆ ਸਾਨੂੰ ਕਿੱਟ ਅੱਛਾ ਅਤੇ ਇੱਥੋਂ ਹੁਣ ਕਿੱਥੇ ਜਾਣਾ ਤੁਸੀਂ ਤੁਸੀਂ ਕਿਸੇ ਘਰ ਆਉਂਦੇ ਨਾ ਮੇਰੇ ਡਰਾਇੰਗ ਰੂਮ 'ਚ ਦੇਖਦੇ ਕਿ ਜਿਹੜੀ ਮੇਰੀ ਸਾਹਮਣੇ ਅਲਮਾਰੀ ਆ ਮੇਰੇ ਅਵਾਰਡ ਦੇ ਨਾਲ ਟਰਾਫੀਆਂ ਦੇ ਨਾਲ ਭਰੀ ਪਈ ਆ ਮੈਂ ਜਿੰਨੇ ਕੁ ਸਾਈਕਲਿੰਗ ਦੇ ਹਵਾਲੇ ਦੇ ਨਾਲ ਮੈਂ ਆਪਣੀਆਂ ਰੇਸ ਜਿੱਤੀਆਂ ਨੇ ਮਾਸ਼ਾ ਅੱਲ੍ਹਾ ਅੱਛਾ ਜੀ ਨਾਂਗਾ ਪਰਬਤ ਤੱਕ ਮੈਂ ਸਰ ਕੀਤਾ ਵਾ ਸਾਈਕਲਿੰਗ ਦੇ ਨਾਲ ਨਾਂਗਾ ਪਰਬਤ ਉੱਤੇ ਉੱਤੇ ਹੀ ਆ ਟੋਏ 'ਚ ਵਾ ਨਾਂਗਾ ਪਰਬਤ ਉਹ ਯਾਰ ਨਾਂਗਾ ਪਰਬਤ 'ਤੇ ਵੈਸੇ ਨਹੀਂ ਬੰਦਾ ਚੜ੍ਹਦਾ
ਉਹਤੇ ਬੜੇ ਬੜੇ ਲੋਕਾਂ ਨੇ ਸਰ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਸਰ ਕਲਮ ਹੋ ਗਏ, ਮਰ ਗਏ ਵਿਚਾਰੇ ਸਰ। ਇਹੀ ਗੱਲ ਹੁੰਦੀ ਆ ਵੀ ਤੁਸੀਂ ਸਾਈਕਲ 'ਤੇ ਚੜ੍ਹ ਗਏ ਉੱਤੇ, ਇਹੀ ਤਾਂ ਇੱਕ ਗੱਲ ਆ ਵੀ ਤੁਸੀਂ ਹੈਲੀਕਾਪਟਰ ਨੇ ਤਾਰਿਆ ਸੀ ਤੁਹਾਨੂੰ ਉੱਤੇ ਸਾਈਕਲ ਸਮੇਤ। ਵੀ ਭਾਈ ਸਾਈਕਲ ਚਲਾ ਕੇ ਮੈਂ ਮਨਾਂਗਾ ਪਰਬਤ ਸਰ ਕੀਤੀ। ਨਹੀਂ ਯਾਰ ਮੰਨਣ 'ਚ ਨਹੀਂ ਆਉਂਦੀ। ਤੁਸੀਂ ਨਾ ਮੰਨੋ, ਜਾ ਕੇ ਟਰਾਫੀਆਂ ਦੇਖੋ, ਮੇਰੇ ਅਵਾਰਡ ਦੇਖੋ। ਇਹ ਫਰਜ਼ ਕਰੋ ਇਹ ਨਾਂਗਾ ਪਰਬਤ ਆ ਨਾ, ਹਾਂ ਹਾਂ, ਲੋਕੀ ਤਾਂ ਸਰ ਕਰਦੇ ਨਾ ਉੱਤੇ ਚੜ੍ਹ ਕੇ। ਹਾਂਜੀ, ਮੈਂ ਉਹਦਾ ਉੱਤੋਂ ਦੀ ਚੱਕਰ ਕੱਢ ਕੇ ਕੀਤਾ। ਮੈਂ ਕਿਹਾ ਲਓ ਜੀ ਸਰ ਹੋ ਗਏ। ਇਹ ਸਰਾਸਰ ਝੂਠ ਬੋਲ ਰਹੇ ਹੋ ਤੁਸੀਂ, ਕੋਈ ਸਰ ਨਹੀਂ ਕੀਤਾ ਸਰ ਜੀ ਤੁਸੀਂ। ਇਹ ਹੋਰ ਕਿਹੜੇ ਕਿਹੜੇ ਇਲਾਕੇ 'ਚ ਗਏ ਹੋ? ਕੇਟੂ ਤਾਂ, ਕੇਟੂ ਦੀ ਮੈਂ ਟਰਾਈ ਕਰ ਰਿਹਾ। ਮੈਂ ਇੱਕ ਦਫ਼ਾ ਮੈਂ ਕੇਟੂ ਸਿਗਰਟ ਦੀ, ਹਾਂਜੀ ਕੇਟੂ ਪਹਾੜ ਦੀ ਮੈਂ ਟਰਾਈ ਕਰ ਰਿਹਾ। ਮੈਂ ਮਿਡ ਤੱਕ ਚਲਾ ਗਿਆ ਸੀ, ਲੇਕਿਨ ਉਹ ਚਪੇੜਾਂ ਪਈਆਂ ਹੋਣੀਆਂ, ਵਾਪਸ ਆ ਗਿਆ। ਚਾਚਾ ਜੀ ਉਹ ਗੱਲ ਕਰੋ ਜਿਹੜੇ ਅਸੀਂ ਵੀ। ਚਾਚਾ ਜੀ ਕੌਣ ਯਾਰ ਭਾਈ, ਹੈਲੋ। ਤੁਸੀਂ ਕਿਹਾ ਨਹੀਂ ਮੇਰੀ ਉਮਰ 18 ਸਾਲ ਆ, ਮੈਂ ਅਜੇ ਵੀ ਫਿੱਟ ਹਾਂ। ਵੈਸੇ ਤੁਹਾਡਾ ਨਾਂ ਕੀ ਹੈ? ਮੇਰਾ ਨਾਂ ਗੋਗਾ। ਉਹ ਗੋਗਾ ਸਾਈਕਲ ਚੈਂਪੀਅਨ ਆ ਤੂੰ? ਹਾਂਜੀ ਗੋਗਾ। ਉਹ ਜਿਹੜੇ 7 ਦਿਨ ਲਈ ਚਲਾਉਂਦੇ ਹੁੰਦੇ ਸਨ ਗਰਾਊਂਡ 'ਚ? ਅੰਜ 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 ਨਹੀਂ, ਉਹ ਮੈਂ ਬਹੁਤ ਪਹਿਲੇ ਐਕਸਰਸਾਈਜ਼ ਕੀਤੀਆਂ ਮੈਂ 7 ਦਿਨ। ਚੱਲਦੇ ਸਾਈਕਲ 'ਤੇ ਨਹਾ ਵੀ ਲੈਂਦੇ ਹੋ ਨਾ? ਨਹੀਂ ਨਹੀਂ, ਮੈਂ ਚੱਲਦੇ ਸਾਈਕਲ 'ਤੇ ਕੱਪੜੇ ਵੀ ਬਦਲ ਲੈਂਦਾ ਵਾਂ। ਤੁਸੀਂ ਉਹ ਸਾਈਕਲ ਚਲਾਉਂਦੇ ਰਹੇ ਹੋ ਜਿਹੜਾ 7 ਦਿਨ ਬਾਅਦ ਚੌਰੀ ਆ ਕੇ ਲਾਉਂਦਾ ਹੁੰਦਾ ਸੀ? ਹਾਂਜੀ ਹਾਂ। ਹੁਣ ਚੌਰੀ ਆਇਆ ਹੀ ਨਹੀਂ ਤਾਂ ਤੂੰ ਕਿੱਦਾਂ ਲੱਥੇਗਾ? ਚੌਰੀ ਨੂੰ ਹੋਰ ਕੰਮ ਪੈ ਗਿਆ। ਇਹ ਬੰਦਾ ਚਲਾਈ ਜਾਂਦਾ ਵਾ, ਹੋਰ ਕੀ ਕਰਦਾ ਉਹ? ਫਿਰ ਇਨਾਮ ਕਨਾਮ ਵੀ ਬਹੁਤ ਹੁੰਦਾ। ਅੱਖ ਦੇ ਨਾਲ ਮੈਂ ਸਾਈਕਲ ਦੇ ਉੱਤੇ ਰੁਪਈਆ ਚੁੱਕਦਾ ਸੀ ਮੈਂ। ਤੁਹਾਡੇ ਨਾਲ ਇੱਕ ਰੰਗੀਲਾ ਵੀ ਹੁੰਦਾ ਸੀ ਨਾ? ਹਾਂਜੀ, ਉਹ ਰੰਗੀਲਾ ਹੁੰਦਾ ਸੀ ਲੋਕਾਂ ਨੂੰ ਇੰਟਰਟੇਨ ਕਰਨ ਵਾਸਤੇ। ਗਾਣੇ ਵੀ ਕਰਦਾ ਸੀ? ਹਾਂਜੀ ਗਾਣੇ ਵੀ ਕਰਦਾ ਸੀ। ਲੈ ਲੈ ਕੁੰਜੀਆਂ ਤੇ ਰੱਖ ਲੈ, ਸਰਾਣੇ ਚੱਲੀਆਂ ਮੈਂ ਪੇਕਿਆਂ ਨੂੰ। ਬੜਾ ਅੱਛਾ ਦੌਰ ਸੀ ਉਹ। ਫਿਰ ਉੱਥੋਂ ਹੀ ਸਾਡੇ ਕੋਲੋਂ ਅਸੀਂ ਇਕਨੋਮਿਕਲੀ ਸਟਰੋਂਗ ਹੋ ਗਏ, ਸਾਡੇ ਕੋਲ ਗੱਡੀਆਂ ਆ ਗਈਆਂ। ਹਾਂ, ਗੱਡੀਆਂ ਆ ਗਈਆਂ ਅਤੇ ਸਾਡੀ ਫਿਟਨੈਸ ਜਿਹੜੀ ਆ ਖਰਾਬ ਹੋ ਗਈ। ਹੁਣ ਦੁਬਾਰਾ ਅਸੀਂ ਸਾਈਕਲ ਵੱਲ ਆ ਰਹੇ ਹਾਂ। ਆਉਣਾ ਚਾਹੀਦਾ ਨਾਲੇ ਨਾ, ਕੋਈ ਮੇਲਾ ਬੜਾ ਹੋ ਗਿਆ ਰਸ਼। ਕੋਈ ਮੇਲਾ ਹੋਵੇ ਤੁਹਾਡੇ ਨਜ਼ਦੀਕ ਤਾਂ ਦੱਸਣਾ, ਮੈਂ ਉੱਥੇ 7 ਦਿਨ 7 ਰਾਤਾਂ ਅਜੇ ਵੀ ਚਲਾ ਸਕਦਾ ਸਰ। ਲੋਕਾਂ ਕੋਲ ਹੁਣ ਇੰਨਾ ਟਾਈਮ ਹੈ ਨਹੀਂ ਗਾ ਅਤੇ ਖਲੋਗੇ ਤੇਰੀ ਸਾਈਕਲ ਵੇਖੀ ਜਾਣ। ਲੋਕ ਦੌਰ ਫਾਸਟ ਹੋ ਗਿਆ ਨਾ। ਨਰਾਨ ਕਗਾਨ ਵੀ ਗਏ ਹੋ? ਨਰਾਨ ਕਗਾਨ ਮੈਂ ਇੱਕ ਦਫ਼ਾ ਗਿਆ ਵਾਂ ਅਤੇ ਦੂਜੀ ਦਫ਼ਾ ਨਹੀਂ ਜਾਣ ਦਿੱਤਾ ਉਹਨਾਂ। ਇੱਕ ਦਫ਼ਾ ਤਾਂ ਤੁਸੀਂ ਗਏ ਹੋ ਨਾ, ਉੱਥੋਂ ਦੇ ਲੋਕ ਬਹੁਤ ਅੱਛੇ ਆ ਨਰਾਨ ਕਗਾਨ ਦੇ, ਹੈ ਨਾ? ਹਾਂਜੀ, ਲੋਕ ਬੜੇ ਕੋਪਰੇਟਿਵ ਲੋਕ ਨੇ ਅਤੇ ਉਹ ਮੈਂ ਕੋਸ਼ਿਸ਼ ਕੀਤੀ ਸੀ। ਬਾਬੂ ਸਰ ਟੋਪ ਉੱਥੇ ਵੀ ਗਏ ਹੋ? ਨਹੀਂ, ਉੱਥੇ ਨਹੀਂ ਮੈਂ ਗਿਆ, ਸੈਫਲ ਮਲੂਕ ਤੱਕ ਸਾਈਕਲਿੰਗ ਕੀਤੀ ਆ ਮੈਂ। ਵਿੱਚ ਸੈਫਲ ਮਲੂਕ ਦੇ ਵਿੱਚ? ਉਹ ਵਿੱਚ ਕਿਹੜਾ, ਕਿਤੇ ਸਾਈਕਲ ਝੀਲ ਵੀ ਹੈ ਨਾ, ਸੈਫਲ ਮਲੂਕ ਝੀਲ ਹੈ। ਝੀਲ ਆ ਅਤੇ ਮਰਨਾ ਵਾ, ਝੀਲ ਦੇ ਵਿੱਚ ਕਿੰਨਾ ਪਾਣੀ ਠੰਡਾ ਹੁੰਦਾ ਉਹਦਾ। ਬਾਹਰ ਬਾਹਰ ਸਾਈਕਲ ਚਲਾਉਂਦੇ, ਮੈਂ ਪਾਗਲਾਂ ਵਿੱਚ ਟੁੱਬੀ ਮਾਰਦਾ ਸਾਈਕਲ ਸਮੇਤ। ਬੜੀ ਅੱਛੀ ਗੱਲ ਆ ਜੀ, ਤੁਸੀਂ ਇੰਨਾ ਸਾਈਕਲ ਉੱਧਰ ਲੈ ਗਏ ਚਲਾ ਕੇ। ਅਤੇ ਮੈਂ ਚੋਰੀ ਚੁੱਕਿਆ ਸੀ ਉੱਧਰ ਲੈ ਗਏ ਤੁਸੀਂ? ਅਕਸਰ ਚੋਰੀ ਦੀਆਂ ਗੱਡੀਆਂ ਉੱਧਰ ਚਲੀਆਂ ਜਾਂਦੀਆਂ। ਬਸ ਵਰਲਡ ਟੂਰ ਕਰਨਾ ਹੁਣ ਮੈਂ ਇਨਸ਼ਾਅੱਲਾ ਸਾਈਕਲ 'ਤੇ। ਹਾਂਜੀ, ਅਤੇ ਨਾਲ ਕਿਹੜੀ ਕਿਹੜੀ ਚੀਜ਼ ਹੋਏਗੀ ਵਰਲਡ ਟੂਰ ਕਰ ਰਹੇ? ਰਸਤੇ 'ਚ ਕੋਈ ਪਰੇਸ਼ਾਨੀਆਂ ਆਉਂਦੀਆਂ ਤੁਹਾਨੂੰ? ਹਾਂਜੀ, ਪਰੇਸ਼ਾਨੀਆਂ ਆਉਂਦੀਆਂ ਵਾ ਜਦੋਂ ਕਿਤੇ ਕੋਈ ਲੰਗਰ ਤਕਸੀਮ ਹੋ ਰਿਹਾ ਹੁੰਦਾ ਨਾ, ਲਾਈਨ ਵੱਡੀ ਹੋਵੇ, ਉਹ ਲੰਗਰ ਲੈਣ ਨਹੀਂ ਦਿੰਦੇ। ਫਿਰ ਉਹ ਕਈ ਦਫ਼ਾ ਜਦੋਂ ਸਾਡੀ ਵਾਰੀ ਆਉਂਦੀ ਲੰਗਰ ਮੁੱਕ ਜਾਂਦਾ। ਬੜੀਆਂ ਪਰੇਸ਼ਾਨੀਆਂ ਹੁੰਦੀਆਂ ਰਸਤੇ ਦੇ ਵਿੱਚ। ਨਹੀਂ ਮੈਂ ਦੇਖਿਆ ਜੀ ਸਾਈਕਲਿੰਗ 'ਤੇ ਲੋਕ ਨਾ, ਦਾਤਾ ਸਾਹਿਬ ਦਾ ਮੇਲਾ ਲੱਗਦਾ ਨਾ, ਬੜੀ ਬੜੀ ਦੂਰੋਂ ਲੋਕ ਸਾਈਕਲ 'ਤੇ ਆਉਂਦੇ ਉੱਥੇ। ਹਾਂਜੀ, ਹੈਂਜੀ, ਫਿਰ ਬੀਬੀ ਮਰੀਮ ਦਾ ਵੀ ਮੇਲਾ ਲੱਗਦਾ ਜੀ। ਹਾਂਜੀ, ਉਹ ਵੀ ਲੋਕ ਬੜੇ ਸਾਈਕਲਿੰਗ 'ਤੇ ਬਹੁਤ ਲੋਕ ਆਉਂਦੇ ਪੈਦਲ। ਸਾਈਕਲ ਦੇ ਬੜੇ ਫਾਇਦੇ ਆ ਜੀ। ਹਾਂ ਹਾਂ, ਅਤੇ ਮੈਂ ਵਰਲਡ ਟੂਰ ਸ਼ੁਰੂ ਕਰਨਾ ਵਾਂ। ਅੱਛਾ ਜੀ। ਵਲੰਸ਼ੀਆ ਟਾਊਨ ਤੋਂ ਮੈਂ ਸ਼ੁਰੂ ਕਰਾਂਗਾ। ਹਾਂ, ਅਤੇ ਪੈਰਾਗੋਨ ਤੱਕ ਮੈਂ ਖਤਮ ਕਰ ਦੇਣਾ। ਇਹ ਵਰਲਡ ਟੂਰ ਹੋ ਗਿਆ ਤੇਰਾ, ਤੂੰ ਵਰਲਡ ਟੂਰ ਪਤਾ ਕਿਹਦੇ 'ਤੇ? ਯਾਰ ਮੇਰੇ ਕੋਲ ਜਿੰਨਾ ਕੁ ਚੱਲਣਾ ਉਨਾ ਹੀ ਚਲਾਉਣਾ, ਖੱਲੀਆਂ ਪਵਾ ਲਵਾਂ ਮੈਂ ਹੁਣ ਇੱਕੋ ਦਾਮ ਹੀ। ਮੇਰਾ ਭਰਾ ਵਰਲਡ ਟੂਰ ਦਾ ਨਕਸ਼ਾ ਲੈ ਕੇ ਨਾ ਅਤੇ ਉੱਤੇ ਸਾਈਕਲ ਚਲਾਈ ਜਾ, ਜਾਂ ਤਾਂ ਫਿਰ ਉੱਧਰ ਵੀ ਜਾ ਨਾ। ਵਲੰਸ਼ੀਆ ਤੋਂ ਪਤਾ ਪੈਰਾਗੋਨ ਕਿੰਨਾ? ਕਿੰਨਾ? ਫਿਰ ਇਹ ਵਰਲਡ ਟੂਰ ਹੋ ਗਿਆ। ਵਰਲਡ ਟੂਰ ਨਹੀਂ, ਹੌਲੀ ਹੌਲੀ ਕਰਨਾ ਵਾ ਵੀ ਹੁਣ ਮੈਂ ਸਾਈਕਲ 'ਤੇ ਮਰ ਜਾਂ ਉੱਤੇ। ਨਾਲ ਕੋਈ ਸੌਦਾ ਸੁਦਾ ਵੀ ਲਾ ਲਓ ਸਾਈਕਲ 'ਤੇ, ਤੁਹਾਡਾ ਵੇਚਦਾ ਰਹੇਗਾ। ਨਹੀਂ ਨਹੀਂ, ਸੌਦਾ ਕਿਉਂ ਲਾ ਲਾਂ, ਮੈਂ ਪਾਪੜ ਲਾ ਲਾਂ ਨਾਲ। ਹੌਲੀ ਹੌਲੀ ਆ ਨਾ ਵੀ ਐਕਸਰਸਾਈਜ਼ ਵਿੱਚ ਮੈਂ ਚਾਹੀਦਾ ਸਮਾਨ ਵੀ ਮੈਂ ਫਿਰ ਨਾਲ ਰੱਖਦਾ ਜਦੋਂ ਵਰਲਡ ਟੂਰ ਕਰਨਾ ਵਾ। ਰਸਤੇ 'ਚ ਵਿਕਦਾ ਰਹਿੰਦਾ? ਵਿਕਦਾ ਨਹੀਂ, ਆਪਣੇ ਵਾਸਤੇ ਵੀ ਜਿੱਥੇ ਜ਼ਿਆਦਾ। ਇਹਦੀ ਤਾਂ ਨਹੀਂ ਤੁਸੀਂ ਵਨ ਵੀਲਿੰਗ ਕਰਦੇ? ਅੱਜ ਕੱਲ੍ਹ ਮੁੰਡੇ ਵਨ ਵੀਲਿੰਗ ਬਹੁਤ ਕਰਦੇ ਮੋਟਰਸਾਈਕਲਾਂ 'ਤੇ। ਨਹੀਂ ਨਹੀਂ, ਵਨ ਵੀਲਿੰਗ ਕਰਨਾ ਤਾਂ ਬਹੁਤ ਮਾੜਾ ਕੰਮ ਆ, ਭਾਵੇਂ ਮੋਟਰਸਾਈਕਲ ਦਾ ਹੋਵੇ ਅਤੇ ਭਾਵੇਂ ਸਾਈਕਲ ਦਾ ਹੋਵੇ, ਉਹ ਬੜਾ ਡੇਂਜਰਸ ਇਸ਼ੂ ਆ। ਮੈਂ ਤਾਂ ਤੁਹਾਡੀ ਵਿਸਾਦਤ ਨਾਲ ਪੈਗਾਮ ਵੀ ਦੇਵਾਂਗਾ, ਜਿਹੜੇ ਬੱਚੇ ਵਨ ਵੀਲਿੰਗ ਕਰਦੇ ਆ ਬਹੁਤ ਮਾੜਾ ਕਰਦੇ ਆ, ਫਿਰ ਉਹ ਬਹੁਤ ਡੈਥ ਵੀ ਹੋਈਆਂ ਨੇ। ਹਕੂਮਤ ਨੂੰ ਕੀ ਕਹੋਗੇ ਸਾਈਕਲਿੰਗ ਦੇ ਬਾਰੇ ਕਿ ਲੋਕਾਂ ਨੂੰ ਸਾਈਕਲਿੰਗ 'ਤੇ ਆਓ, ਬਲਕਿ ਜਿਹੜੇ ਸਾਡੇ ਪੋਲੀਟਿਕਸ ਨੇ ਉਹਨਾਂ ਨੂੰ ਵੀ ਮੈਸੇਜ ਦੇ ਵੀ ਸਾਈਕਲ 'ਤੇ ਆਇਆ ਕਰੋ?
बस तुसी देख लो जापान या चाइना दे विच किन्ना साइकिल इंप्रूव है। डेनमार्क च बहुत साइकिल चलदा। डेनमार्क कित्थे है जी? यूरोप दा शहर है डेनमार्क। डेनमार्क ते सुनिया सी तुसी आ डेन कोलों ही पा लिया। चलो डेनमार्क कह लो। चाइना च भी लोग साइकिल चलांदे? चाइना च सारे ए, मैं गया वहाँ बिजनेस के सिलसिले उत्थे दे जड़े सदर ने वजीर आजम वह भी साइकिल साइकिल ते आंदे जांदे आ ते बड़ा उन्होंने साइकिल नू प्रमोट किया इसे करके बड़े लोग ज़्यादा फिट ने। नहीं तुसी चाइना किस बिजनेस च गए सी? हाँ जी उधरों लैटर वाले बूट लैने सी उत्थों। नहीं वह भाई तुसी जुगता ना ना करो जे इंटरव्यू करना वा ते। नहीं इंटरव्यू नहीं मैं तो वैसे गल कर रहा इंटरव्यू नहीं ते हुण माशाल्लाह तुहाडे सारे दोस्त है जिगरी के सुबह तुसी निकलदे होवो घंटा डेढ़ घंटे लई। हाँ जी साइकलिंग करदे हो? हाँ जी। या छुट्टी वाले दिन साइकलिंग? नहीं नहीं भाई तो रोज़ करते हैं क्योंकि इन्हों का पेट देखो ज़्यादा बढ़ गया वा। काशिफ साहब कहते तुहानू ज़्यादा एक्सरसाइज की लोड़ आ। अच्छा नहीं तुसी इत्थे इंज करके दोवें हाथ छड़ के ढिड ला के चला लेंगे? नहीं वो एक्चुअली वो साइकिल होर होंगे वो उन्होंने अगे ना वड्डा सुराब का जिहड़ा साइकिल होंगे ना बाई का वो अगे हैंडल होंगे उस दौर के पीको का साइकिल भी होंगे पीको का तो फिर मैं इंज करके ना वो ये तो लगता नहीं इंज ढिड ला के तो फिर इंज इंज करना भी गुड्डी वागू अज मैनू सजना उदो गाना चलता सी ज्यादा। वाह वाह मैं समझ गया तुसी गोगा साइकिल चैंपियन हो। आहो साइकिल चैंपियन भी कह सकते हैं उदो दौर ही इंटरटेन करते ही तुसी है ना। हाँ जी इंटरटेन करना लोगों नू। फिर एक दिन असी रखते सी ट्रैक्टर मेरे तो दी लंघदा सी उपरों दी ओए होए होए तो फिर तुसी फिरे जांदे हो? नहीं वो कड़ा मेरे गल तो लंघदा सी इत्थों दी लंघाउंदे सी ओ सराहणा जिहा एक रख लईदा सी सानू ट्रिक हुंदा वा एक पता कि आम बंदा तो ट्रैक्टर का सुन के वैसे ही फौत हो जाता। आहो साढ़े तो तीन पहियां दी साइकिल लंघ जाए तुसी फौत हो जाना। नहीं तो तुसी सौंदे नहीं सी होंदे साइकिल ते ही सो जांदे? साइकिल ते ही सोना साइकिल ते ही मूंह धोना साइकिल ते ही नींद पूरी करनी आ ओ सात एक पैर नहीं थल्ले लाना सिर्फ गुनाह हुंदा सी? गुनाह नहीं भाई एक एक लोगों नू दस्या हुंदा सी फिर उस गल ते पूरा फिर वो चौधरी आंदा सी महल्ले दा वो फिर साइकिल तो लांदा हार पाने पैसे होने वो सुनिया चौधरी परे जाके हार ते पैसे वापस ले लैंदा ये सही गल है? नहीं वो एक अद्धा चोरी इंज ना होंदा सारे चोरी थोड़ा होंदे आ तुहाडे अर्गे चवल एक अद्धा ही होंदा बंदा। तो हुण तुसीं कोई मैसेज देना चाहुंदे हो कोई हुकूमत नूं मैसेज दिओ ना कि लो जिहड़ी पॉल्यूशन हैगी इह किस तरह खत्म करनी है लोकां ने जिंदगी भी तो साह भी तो लैना कि नहीं? मेरा गवर्नमेंट अगे यही मैसेज हैगा भी जिस तरह एक छोटे जे कॉज तो काशिफ महमूद साहब ने एक एक रैली कढ़ी आ तो ये इंशाला एक दिन आना कि पूरे पाकिस्तान दे विच फैलेगी ACC दे हवाले नाल ते लोग जड़ा ज़्यादा तो ज़्यादा पार्टिसिपेट करन ते साइकिल वाल रुजू करन साइकिल मोटरसाइकिल भी चलान गड्डियां भी चलान लेकिन कम से कम 10 किलोमीटर जड़ा रोज़ का ना वो साइकिलिंग लाजमी कर ताकि ताड़ी जड़ी फिजिकली फिटनेस है ना रह जाए। वजीरे आला पंजाब इस वेले ना मतलब काफली काले ने परवेज लाई साहब हाँ जी तो उन्होंने इंतखाबी निशान भी साइकिल आ। हाँ जी उन्होंने चाहिए कि हर बंदे एक एक साइकिल दे। बिल्कुल जी मेरी वजीरे आला साहब वास्ते भी एक रिक्वेस्ट है मैं उन्होंने करदा कि एक एक साइकिल जी है ना बल्कि उन्होंने दफ्तर दफ्तर च भी अलाउ कर देन साइकिल तो ताड़ी मेहरबानी है वजीरे आला साहब। मेरा भी एक काम आ मैं ना साइकिल ग्रीस दित्या नू बाबा देर हो गई आ मैनू ग्रीस प्रोवाइड की जाए। मारा वजीरे आला ने तेनू ग्रीस देनी है यार तू दूजी गल कर ग्रीस की कदली कर दे वजीरे आला पंजाब ने परवेज लाई साहब अच्छे बंदे। हाँ जी वजीरे आला साहब वास्ते जी मेरी बड़िया मेरिया हमदर्दियाँ इन्हों के नाल आ क्योंकि जो पहले भी आए सी ना ये तो इन्होंने तुम काम जन वन टू टू वार्डन कडियालो जी कडियालो जी हॉस्पिटल तो बहुत सारिया खिदमात इन्हों दिया पाकिस्तान वास्ते आ तो ये भी मेरी रिक्वेस्ट है कि एक कदम ये भी चुकन तो जरा साइकिलिस्ट का रुझान जड़ा वा ना ये ईवेंट कराण तो इनू प्रमोट करन। तो होर कोई ख्वाहिश ताड़ी? होर एक ख्वाहिश आ के मेरे साइकिल ते ना घंटी भी भाजी खराब हो गई है तो वह भी वजीरे आला अगे दरखास्त आ गए कोई घंटी ऐसी लाई जाए वड्डी मैनू देन जड़ी ना एक्सीडेंट तो मैं बचा पहला पता लग जाए। बल्कि हर साइकिल ते एक घंटी होनी चाहिए। हाँ जी नाल लाइट भी लगी होनी चाहिए छोटी जी। हाँ जी लाइट भी लगी होनी चाहिए है। बड़ी अच्छी गल है जी वजीरे आला साहब पहला कदम चुकन। हाँ जी तो दूसरा तू आप चुक लेना तो हुण तुसी किधर जा रहे हो?
ਅਸੀਂ ਫਿਰ ਵਾਪਸ ਜਾਵਾਂਗੇ ਜੀ ਦਿੱਲੀ ਤੋਂ ਚਾ ਫਿਰ ਮੈਨੂੰ ਉੱਥੇ ਲਾ ਦੀ ਅੱਗੇ ਬਾਹਰ ਇਹਦੇ ਲਾਉਣ ਲੂਣ ਵਾਲਾ ਨਹੀਂ ਕੰਮ ਹੁੰਦਾ ਯਾਰ ਅੱਗੇ ਲਾ ਦੀ ਤੇਰੀ ਮਿਹਰ ਹੈਲੋ